ਬਰਨਾਲਾ ਦੇ ਹਸਪਤਾਲ ਵਿੱਚ ਜਿੱਥੇ ਡਾਕਟਰ ਮਨਪ੍ਰੀਤ ਸਿੰਘ ਸਿੱਧੂ ਡਿਊਟੀ ਤੋਂ ਵੱਧ ਸਮਾਂ ਮਰੀਜ਼ਾਂ ਦਾ ਇਲਾਜ ਕਰਦੇ ਹਨ, ਉੱਥੇ ਕਈ ਡਾਕਟਰ ਆਪਣੀ ਡਿਊਟੀ 'ਤੇ ਵੀ ਵੇਲੇ ਸਿਰ ਨਹੀਂ ਆਉਂਦੇ। ਬਰਨਾਲਾ ਦੇ ਸਰਕਾਰੀ ਹਸਪਤਾਲ ਦਾ ਆਲਮ ਨਿਰਾਲਾ ਹੈ। ਇੱਕ ਡਾਕਟਰ ਮਨਪ੍ਰੀਤ ਸਿੰਘ ਸਿੱਧੂ ਸਰਕਾਰੀ ਡਿਊਟੀ ਤੋਂ ਪਹਿਲਾਂ ਹੀ ਸਵੇਰੇ 7 ਵਜੇ ਤੋਂ ਮਰੀਜ਼ਾਂ ਨੂੰ ਦੇਖਣਾ ਸ਼ੁਰੂ ਕਰ ਦਿੰਦੇ ਹਨ। ਉਹਨਾਂ ਦੱਸਿਆ ਕਿ ਉਹ 250 ਤੋਂ ਲੈ ਕੇ 400 ਤੱਕ ਦੇ ਮਰੀਜ਼ਾਂ ਦੀ ਰੋਜ਼ਾਨਾ OPD ਕਰਦੇ ਹਨ। ਦੂਜੇ ਪਾਸੇ ਕਈ ਡਾਕਟਰ ਡਿਊਟੀ ਵੇਲੇ ਹੀ ਹਸਪਤਾਲ ਵਿੱਚ ਨਜ਼ਰ ਨਹੀਂ ਆਉਂਦੇ। ਡਾਕਟਰ ਸਿੱਧੂ ਨੇ ਕਿਹਾ ਕਿ ਉਹ ਆਪਣੇ ਕਿੱਤੇ ਪ੍ਰਤੀ ਇਮਾਨਦਾਰੀ ਨਾਲ ਆਪਣਾ ਫਰਜ਼ ਨਿਭਾ ਰਹੇ ਹਨ। ਸੀਨੀਅਰ ਮੈਡੀਕਲ ਅਫਸਰ ਡਾਕਟਰ ਜਸਵੀਰ ਸਿੰਘ ਔਲਖ ਦਾ ਕਹਿਣਾ ਸੀ ਕਿ ਹਸਪਤਾਲ ਵਿੱਚ 28 ਦੇ ਕਰੀਬ ਡਾਕਟਰ ਤਾਇਨਾਤ ਹਨ। ਉਹਨਾਂ ਕਿਹਾ ਕਿ ਕੇਵਲ 3 ਡਾਕਟਰ ਦੀ ਕਮੀ, ਜਿਸ ਦੀ ਪੂਰਤੀ ਲਈ ਪੰਜਾਬ ਸਰਕਾਰ ਦੇ ਸਿਹਤ ਵਿਭਾਗ ਨੂੰ ਲਿਖਿਆ ਗਿਆ ਹੈ। ਸਾਡੇ ਕੋਲ ਤਕਰੀਬਨ ਡਾਕਟਰ ਸਾਹਿਬਾਨ 28 ਦੇ ਕਰੀਬ ਹੈਗੇ ਟੋਟਲ, ਪਰ ਹਾਲੇ ਵੀ ਸਾਡੇ ਕੋਲ ਇੱਕ ਤਾਂ ਅਲਟਰਾਸਾਊਂਡ ਦੇ ਡਾਕਟਰ ਜੋ ਰੇਡੀਓਲੋਜਿਸਟ ਹੁੰਦੇ ਨੇ ਉਹ ਨਹੀਂ ਹੈ, ਸਕਿਨ ਦੇ ਡਾਕਟਰ ਸਾਹਿਬ ਨਹੀਂ ਹੈ, ਅਤੇ ਇੱਕ ਜਿਹੜਾ ਬਲੱਡ ਟਰਾਂਸਫਿਊਜ਼ਨ ਅਫਸਰ ਹੈ BTO, ਉਹਨਾਂ ਦੀ ਵੀ ਪੋਸਟ ਖਾਲੀ ਹੈ। ਇਹ ਤਾਂ ਡਾਕਟਰਾਂ ਦੀ ਘਾਟ ਹੈ, ਬਾਕੀ ਉਸ ਤੋਂ ਬਾਅਦ ਸਾਡੇ ਕੋਲ ਸਟਾਫ ਨਰਸਾਂ ਦੀ ਅਤੇ ਕਲਾਸ 4 ਦੀ ਘਾਟ ਹੈ। ਉਹਦੇ ਕਰਕੇ ਸਾਨੂੰ ਇੱਕ ਵਾਰਡ ਤਕਰੀਬਨ ਬੰਦ ਹੀ ਰੱਖਣਾ ਪੈ ਰਿਹਾ ਸਟਾਫ ਨਰਸਾਂ ਅਤੇ ਕਲਾਸ 4 ਦੀ ਘਾਟ ਕਰਕੇ। ਤਕਰੀਬਨ 200 ਤੋਂ 250 ਦੀ OPD ਹੁੰਦੀ ਹੈ ਜੀ, ਅਤੇ ਮੇਨਲੀ ਆਪਣੇ ਪਿੰਡਾਂ ਬਰਨਾਲਾ ਅਤੇ ਆਲੇ ਦੁਆਲੇ ਦੇ ਪਿੰਡਾਂ ਦੇ ਪੇਸ਼ੈਂਟ ਆਉਂਦੇ ਹੈ ਜੀ। ਅਸੀਂ ਡੇਂਗੂ ਵਾਰਡ, ਕਿਉਂਕਿ ਇੱਕ ਇੱਧਰ ਖੁੱਡੀ ਖੁਰਦ ਦੇ ਵਿੱਚ ਪੇਸ਼ੈਂਟ ਆ ਰਹੇ ਸੀਗੇ, ਤਾਂ ਉਹਦੇ ਲਈ ਸਪੈਸ਼ਲ ਇੱਕ ਵਾਰਡ ਤਿਆਰ ਕੀਤਾ, ਜਿਹਦੇ ਵਿੱਚ ਮਤਲਬ ਤਾਂ ਕਿ ਕਿਸੇ ਹੋਰ ਨੂੰ ਨਾ ਇਹਦਾ ਇਨਫੈਕਸ਼ਨ ਹੋ ਸਕੇ, ਮੱਛਰਦਾਨੀਆਂ ਵਗੈਰਾ ਲਗਵਾਈਆਂ, IV ਫਲਿਊਡ ਵਗੈਰਾ ਰੱਖੇ ਹੋਏ ਆ, ਸਪੈਸ਼ਲ ਉਹਦੇ ਲਈ ਆਪਣੇ ਸਟਾਫ ਨਰਸ ਉਹਦੇ ਤਾਇਨਾਤ ਕੀਤੇ ਹੋਏ ਆ, ਐਂਡ ਨਾਲ ਦੀ ਨਾਲ ਹੀ ਪੇਸ਼ੈਂਟ ਦੇ ਅਟੈਂਡੈਂਟਾਂ ਨੂੰ ਅਵੇਅਰ ਕੀਤਾ ਜਾਂਦਾ ਗਾ ਤਾਂ ਕਿ ਉਹ ਆਪਦੇ ਘਰ ਦੇ ਵਿੱਚ ਅਤੇ ਆਪਦੇ ਆਲੇ ਦੁਆਲੇ ਜਾ ਕੇ ਸਾਰੀ ਸਫਾਈ ਕਰ ਸਕਣ, ਤਾਂ ਕਿ ਹੋਰ ਲੋਕਾਂ ਨੂੰ ਇਹ ਬਿਮਾਰੀ ਨਾ ਹੋ ਸਕੇ। ਬਰਨਾਲਾ ਤੋਂ ਪ੍ਰਦੀਪ ਕੁਮਾਰ ਦੀ ਰਿਪੋਰਟ।